मार के तो देख लुटी पान लग पा। जो नहीं फैशन पे बात करनी हो ना तो सिर्फ फैशन डिजाइनर्स को बुलाया करो। हाँ। सिलाई मशीन दे मिस्त्रिया ने बुला लिया करो। पप्पू टेलर मास्टर या जनाना और मर्दाना कपड़े तसली बख्शिए जाते हैं। जनाना मर्दाना इकट्ठे हो गए तो तसली बख्श दी नाना रहे। मेरे वाले तुम सरन जी प्यार भरी सत श्री अकाल सलाम वालेकुम। उम्मीद करदा तुसी सारे जने बहुत ज़्यादा घैंट होवोगे। अज की जिहड़ी वीडियो आ उहदे विच आपां देखना हसबे हाल का एक एपीसोड जिहदे विच फैशन डिजाइनर वर्सस होएगा एक आम दर्जी एक आम टेलर एंड दोनों के विच कीड़ी जुगलबंदी हुंदी है कॉमेडी की वह अज आपां देखनी है तुहाडे नाल। सो मेक श्योर के वीडियो शुरू होने तो पहला तुसी जल्दी तो जल्दी अपने चैनल नूं कर लो सबसक्राइब पंजाबी रील टीवी एक्सट्रा। इत्थे तुहानूं मिलणगे बहुत सारे एक्सट्रा रिएक्शन ऑफ पंजाबी रील टीवी एंड मैं तुहाडा दोस्त रमेश सिंह इंस्टाग्राम भी फॉलो कर लो पंजाबी रील टीवी। आपां इस चैनल ते जल्दी तो जल्दी 1 लाख सबसक्राइबरस पूरे करने हैं। सो सबसक्राइब कर लो हुणे जिहदा नाम है पंजाबी रील टीवी। हाँ जो देखते हैं वीडियो चक दो फटे। फैशन पे बात करनी हो ना तो सिर्फ फैशन डिजाइनर्स को बुलाया करो। सिलाई मशीन दे मिस्त्रियां नु ना बुला लिया करो। सिलाई मशीन दे मिस्त्री मास्टर या जनाना और मर्दाना कपड़े तसली बख्शिए जाते हैं। ओ तेरे जनाना मर्दाना इकट्ठे हो गए तो तसली बख्श दी नाना रहे। जीबीएस तेरे जो औरत मार दियो ना तो टूट गए दा पता नहीं। तसली बख्श तो नहीं रहे। अच्छा मतलब उन्होंने कहना मतलब एक एक बच्चे बंदे की मास्टर स्ट्रीम स्ट्रीम होती है ना स्पेशलाइजेशन होती है। ईद उल फितर की आमद आमद है और अवाम उन्नास और ख़ास तौर पे हमारी माएँ बहने एक हमारी सोसाइटी के कैरेक्टर के गिर्द बार बार चक्कर लगा रही हैं यानी दर्जी या फैशन डिजाइनर। आज दोनों ही शख्सियात हमारे साथ ਸ਼ੀਟ ਰੱਖਦੀ ਹੈ ਪੰਗਾ ਲੈ ਲਿਆ ਭਾਈ ਤੁਸੀਂ ਦੋਨਾਂ ਨੂੰ ਇਕੱਠਿਆਂ ਬੁਲਾ ਕੇ ਦਰਜੀ ਤੇ ਮਿੰਟ ਮਿੰਟ ਨਾਲ ਹੁੰਦਾ ਜੀ ਆਵਾਮ ਦੇ ਕਿਹੜੇ ਕੱਪੜੇ ਸੀਣਦਾ ਇਹ ਹੋਰ ਕੀ ਸੀਦੇ ਰਹਿੰਦੇ ਨੇ ਮੇਰਾ ਦਿਲ ਕਰਦਾ ਤੇਰੀ ਵੀ ਕਟਿੰਗ ਕਰ ਦਵਾਂ ਤੁਹਾਡਾ ਦਿਲ ਕਰਦਾ ਤੁਹਾਡੇ ਦੋਵਾਂ ਤੇ ਗਰਮ ਪਾਣੀ ਸੁੱਟ ਦੇ ਤਮੀਜ਼ ਸੇ ਯੂ ਦਰਜੀ ਇਹ ਤੁਮ ਚੈਨਲ ਪੇ ਬੈਠੇ ਹੋਏ ਸ਼ੋਅ ਮੇ ਬੈਠੇ ਹੋਏ ਡੀਸੈਂਟ ਗੁਫ਼ਤਗੂ ਕਰਨੀ ਹੈ ये तुम कोई अपनी दुकान पे नहीं बैठे हुए जो आपने थड़े पे लगाई हुई है। थड़े पे लगाई हुई है मशीन रखी हुई है साथ दो बाबे हाथ में सिगरेट लगा के बैठे होते हैं एक बाबा सर पे मेहंदी लगा के बैठा सर पे सादा बाबा तो नहीं बैठा होता ना दो सिगटा वाले एक मेहंदी वाला। हां वाह सब बाबा सिगटा वाले ते मेहंदी वाले ते कम सादा जो नहीं। हां जी दो दफा पहले भी मैं तुम्हें कह चुका हूं मत बुलाया करो मुझे किसी भी और इस तरह के बंदे के साथ जिसका स्टेटस ना हो। ये लोग गलियों मोहल्लों में बैठे हुए इनको क्या पता है कि किस तरह डिजाइनिंग या फैशन इंडस्ट्री किस लेवल पे पहुंच चुकी है। 5000 गुना ज्यादा ये लोगों की खिदमत करते अप्रोच है लोग बेचारे फोन कर करके चक्कर लगा लगा के दुकान के थक जाए जिसको जो चाहिए आए आके सिला सिलाया ले जाए। मेरी बुटीक पे तो आप लोगों को पता ही अल्लाह के फजल से हर किस्म की डिजाइन हर किस्म का कपड़ा किसी को भी जो चाहिए आके फौरन पैसे दे और ले जाए नो टाइम वेस्ट। चक्कर लांदे रहे वो इन्हें कल आ जाना कल आ जाना कल आ जाना जिस दिन ईद आती है एक दिन पहले लिख देंगे दे बाबा जी फौत की दुकान बंद है। ना तो लिखा होता एक दिन पहले आ जाओ है एक दिन पहले भी आ जाए तो चीज मिल जाती है। हाँ। जितने का आपका एक सूट होता ना ये दर्जी 4 सूट सी देता है उतने के। ए, बस तेरे वर्गे ने इन्होंने शोखा किया है। जेड़े पहले 3 साल लाचा बांधे ने फिर उसे लाचे नु जाके कहंदे ने भाई जी इहदी हुण कमीज बना दियो। लाचा लाचा की दई फैशन की है बस डब्बी नाल डब्बी जुड़नी चाहिए। मुराद पाके टुर जावो बिंद कोई नी मुंह न मथा दिन जिन माउंटेन तो लथा जिन पड़ लथा भाई जिन पड़ लथा की सीने हो तुसी पेंट भी उची जी शर्ट भी छोटी जी सारा मुआशरा ऑर्डर करता है। ये उची पेंट फैशन है आजकल उची पेंट पहन के फिरना
ਜਾ ਜਾ ਕੇ ਦੇਖੋ ਕੈਟਵਾਕ ਕੀ ਹੈ ਨਵਾਂ ਨਜਾਦ ਨੇ ਉੱਚੀ ਪੈਂਟ ਪਾਈ ਤੇਰੇ ਦੇ ਪਿੰਡ ਨੂੰ ਫੋਨ ਕਰਕੇ ਪੁੱਛਣ ਡਿਆ ਹੁੰਦੇ ਨੇ ਭਾਈ ਜੀ ਗੁਰਬਤ ਆ ਗਈ ਪੈਂਟਾਂ ਛੋਟੀਆਂ ਪਾਈ ਫਿਰਦੇ ਨਵਾਂ ਨਜਾਦ ਕੋਲ ਠੇਕੇਦਾਰ ਜਿਹੜਾ ਐਕਟਰ ਮੂੰਹ ਦਾ ਚੌਰਸ ਹੀਟਰ ਦਾ ਠੇਕੇਦਾਰ ਨਹੀਂ ਹੈਗਾ ਉਹ ਚੌਰਸ ਸੁਣਿਆ ਇਹ ਕਿਹੜਾ ਫੈਸ਼ਨ ਹੈ ਉੱਚੀ ਪੈਂਟ ਉਹ ਹਮੇਸ਼ਾ ਫਲ ਨੀਵੀਂ ਪੈਂਟ ਨੂੰ ਲੱਗਦਾ ਦਬਾਓ ਕਿਹੜਾ ਫਲ ਮੇਰੀ ਦੀ ਪੈਂਟ ਪਾਈ ਫਿਰਨੇ ਮੇਰੀ ਦੀ ਪੈਂਟ ਤੇ ਸ਼ਤੂਤ ਦੀ ਸ਼ਰਟ ਜੀਵੀਐਸ ਮੇਰੇ ਨਾਮ ਤੇ ਕੋਈ ਰੈਡੀਮੇਡ ਪੈਂਟ ਮਿਲ ਜਾਏ ਤੇਰੇ ਨਾਮ ਦੀ ਸਿਰਫ ਰੈਡੀਮੇਡ ਕਨਾਥ ਮਿਲੇਗੀ ਉਹ ਲਪੇਟ ਕੇ ਲਗਾ ਫਿਰ ਕਰਨਾ ਤੇ ਪਰਦਾ ਹੀ ਹੈ ਨਾ ਤੂੰ ਇਸ ਗੱਲ ਤੋਂ ਕਨਾਥ ਹੀ ਕਰ ਜਾ ਆਪਣੀ ਤਰਫ ਸੇ ਮਜ਼ਾਕ ਕਰ ਰਹੇ ਹੋ ਸ਼ੋਖੇ ਤੁਮੇ ਅੱਛਾ ਵਾਲਾ ਪਤਾ ਕਿ ਮੇਰੇ ਪਾਸ ਸਿਰਫ ਹੀਰੋਜ਼ ਆਤੇ ਹੈਂ ਸਟਾਰਸ ਆਤੇ ਹੈਂ ਹੁਣ ਇਹ ਨਾ ਕਹਿ ਤੂੰ ਵੀ ਅੱਲਾ ਨਾ ਕਰੇ ਮੈਂ ਹੀਰੋ ਹਾਂ ਮੈਂ ਵੀ ਹੀਰੋ ਹੀ ਹਾਂ ਮੇਰੀ ਕਿਹੜੀ ਇੱਕ ਬਾਹ ਹੈ ਤੇਰੇ ਜੇ ਨੀਚੇ ਐਵੇਂ ਕਿ ਹੀਰੋ ਵਾਸਤੇ ਸਿਰਫ ਬਾਂਹ ਚਾਹੀਦੀ ਹੈ ਬਾਂਹ ਨੀ ਚਾਹੀਦੀ ਹੁੰਦੀ ਲੋਕਾਂ ਦੀ ਹਾਂ ਚਾਹੀਦੀ ਹੁੰਦੀ ਹੈ ਏਡੇ ਹੀਰੋ ਲਈ ਫਿਰਨਾ ਮੇਰੇ ਕੋਲ ਕੋਈ ਹੀਰੋ ਭੁੱਲੇ ਨਹੀਂ ਪਠਾਣੇ ਖਾਨ ਸਾਹਿਬ ਦਾ ਮੈਂ ਸੂਟ ਸੀਤਾ ਹਬੀਬ ਸਾਹਿਬ ਜਿਹੜੇ ਹੀਰੋ ਸਨ ਮੈਂ ਸੂਟ ਸੀਤਾ ਹਮਦ ਅਲੀ ਬੇਲਾ ਸਾਹਿਬ ਦਾ ਮੈਂ ਸੀਤਾ ਜਿੰਨੇ ਵੀ ਫੌਤ ਹੋਵੇ ਨਾ ਸਾਰੇ ਇਹਦੇ ਕੋਲ ਸਵਾਂਦੇ ਰਹੇ ਔਰ ਇਹਨਾਂ ਸਾਰਿਆਂ ਦਾ ਆਖਰੀ ਆਖਰੀ ਸੂਟ ਇਹਨੇ ਸੀਤਾ ਜਿਹਨੂੰ ਸਿਲਾਈ ਨੀ ਵੱਜਦੀ ਜਿਤਨੇ ਵੀ ਪਿਆਰੇ ਪਿਆਰੇ ਨਏ ਹੀਰੋ ਹੈ ਸਭ ਮੇਰੀ ਬੁਟੀਕ ਕੇ ਕੱਪੜੇ ਪਹਿਨਦੇ ਅੱਛਾ ਕਹਿੰਦੇ ਨੇ ਜਿਹਨੂੰ ਸਿਲਾਈ ਨਹੀਂ ਵੱਜਦੀ ਮਤਲਬ ਕਫਨ ਇਹਨਾਂ ਨੇ ਸੀਤੇ ਹੈ ਕਹਿੰਦੇ ਤੁਸੀਂ ਕੋ ਜਾਣਦੇ ਹੋ ਉਹ ਜੋ ਐਮਪੀ ਹੈ ਦਬਾਓ ਚਾਚਾ ਨੇਰਿਆ ਹੀਰੋ ਹੈ ਹੀਰੋ ਐਸਮ ਖਾਨ ਪਾਕਿਸਤਾਨ ਦਾ ਸਭ ਸੇ ਪੱਪੂ ਹੀਰੋ ਹੈ ਪੱਪੂ ਮੇਰੀ ਬਾਤ ਸੁਣੋ ਤੁਹਾਰੇ ਹੀ ਆਪਣੀ ਸੈਲੀਬ੍ਰਿਟੀਜ਼ ਹੈ ਤੁਹਾਰੇ ਆਪਣੇ ਹੀਰੋਜ਼ ਹੈ उसकी अपनी सेलिब्रिटीज है उसके अपने हीरोज हैं बड़े बड़े देहातों के बड़े बड़े चौधरियों के उसने कपड़े सिए हुए हैं बाद में एक अलग बात है कि उन्हीं चौधरियों को पंचायतों में जूतियां भी पड़ी और उन्हीं कपड़ों में पड़ी जूतियां गाणियां सन तो सूट सवान की लोड़ सी उसे कपड़े की बुकल मार दो खा लो जूतियां और भाई इधर को नवे हीरो जो सौंदे ना नवे लोगों का तजर्बा ही नहीं होता नाम लो पूरे मुल्क में उसके नाम का उसके ब्रांड का डंका बज ਦੁਕਾਨ ਤੋਂ ਛਾਲ ਮਾਰ ਕੇ ਉਹਦੇ ਅੱਗੇ ਲੁੱਡੀ ਪਾਉਣ ਲੱਗ ਪਿਆ ਫੈਸ਼ਨ ਪੇ ਬਾਤ ਕਰਨੀ ਉਹਨਾਂ ਤੋਂ ਸਿਰਫ ਫੈਸ਼ਨ ਡਿਜ਼ਾਇਨਰਸ ਕੋ ਬੁਲਾਇਆ ਸਿਲਾਈ ਮਸ਼ੀਨ ਦੇ ਮਿਸਤਰੀਆਂ ਨੂੰ ਬੁਲਾ ਲਿਆ पप्पू टेलर मास्टर यहाँ जनाना और मर्दाना कपड़े तसली बख्शिए जाते हैं जनाना मर्दाना इकट्ठे हुए तो तसली बख्शते ना रहे जीवीएस तेरे जो औरत मार दियो ना तो टूटेगा पता नहीं ਓ ਬਈ ਆ ਐਂਡ ਵਾਲਾ ਜਿਹੜਾ ਡਾਇਲੋਗ ਸੀ ਨਾ ਉਹ ਬਹੁਤ ਘੈਂਟ ਸੀਗਾ ਕਿ ਤੇਰੇ 'ਚ ਔਰਤ ਮਾਰ ਦਈਏ ਨਾ ਤਾਂ ਤੂੰ ਟਕੇ ਦਾ ਬੰਦਾ ਨਹੀਂ ਵੈਰੀ ਵੈਲ ਡਨ ਬਈ ਵੈਰੀ ਵੈਲ ਡਨ ਬਹੁਤ ਅੱਛਾ ਸੀ ਬਹੁਤ ਮਜ਼ਾ ਆਇਆ ਸੁਹੇਲ ਅਹਿਮਦ ਸਾਹਿਬ ਅਤੇ ਅਮਾਨਤ ਚੰਨ ਇਹ ਦੋ ਇਹੋ ਜਿਹੇ ਪਾਕਿਸਤਾਨੀ ਇੰਡਸਟਰੀ ਦੇ ਨਾਮ ਹੈ ਡਰਾਮਾ ਇੰਡਸਟਰੀ ਦੇ ਨਾਮ ਹੈ ਜਿਨ੍ਹਾਂ ਨੇ ਇੰਨਾ ਨਾਮ ਖੱਟਿਆ ਇੰਨਾ ਨਾਮ ਕਮਾਇਆ ਅਤੇ ਪਾਕਿਸਤਾਨ ਦਾ ਵੀ ਨਾਮ ਰੋਸ਼ਨ ਜਿਹੜਾ ਇਹਨਾਂ ਨੇ ਕੀਤਾ ਪਿਛਲੇ ਮੇਰੇ ਖਿਆਲ 20-30 ਸਾਲਾਂ ਤੋਂ ਆਪਾਂ ਇਹਨਾਂ ਨੂੰ ਦੇਖ ਰਹੇ ਹਾਂ ਮਤਲਬ ਚਲੋ ਆਪਾਂ ਤਾਂ ਨਹੀਂ ਆਪਾਂ ਤਾਂ ਹੁਣ ਦੇਖਣ ਲੱਗੇ ਹਾਂ ਪਿਛਲੇ 5-6 ਸਾਲਾਂ ਤੋਂ ਬਟ ਇਹ ਕੰਮ ਜਿਹੜਾ ਇੰਨੇ ਸਾਲਾਂ ਤੋਂ ਕਰ ਰਹੇ ਆ ਹੈ ਨਾ ਅਤੇ ਇਹਨਾਂ ਨੂੰ ਦੇਖ ਕੇ ਪਤਾ ਨਹੀਂ ਕਿੰਨੇ ਕੁ ਲੋਕ ਜਿਹੜੇ ਅੱਗੇ ਵਧੇ ਆ ਇਹਨਾਂ ਦੀ ਜਿਹੜੀ ਟਾਈਮਿੰਗ ਆ ਉਹ ਬਹੁਤ ਪਰਫੈਕਟ ਆ ਸੁਹੇਲ ਅਹਿਮਦ ਸਾਹਿਬ ਇਹਨਾਂ ਦਾ ਜਿਹੜਾ ਸੈਂਸ ਆਫ ਹਿਊਮਰ ਹੈ ਨਾ ਜਿਹੜਾ ਸਪੋਟੇਨੀਅਸ ਇਹ ਇੱਕ ਜੁਗਤਾਂ ਮਾਰਦੇ ਆ ਜਾਂ ਜਿਹੜੀ ਇਹਨਾਂ ਦੀ ਹਾਜ਼ਰ ਜਵਾਬੀ ਆ ਉਹ ਬਾ ਕਮਾਲ ਆ ਉਹਦੇ ਵਿੱਚ ਤੁਸੀਂ ਦੇਖ ਲਓ ਵੀ ਚਾਹੇ ਜਿਹੜੀ ਮਰਜ਼ੀ ਗੱਲ ਹੋ ਜੇ ਹੁਣ ਮੈਨੂੰ ਨਹੀਂ ਪਤਾ ਇਹ ਇਹਨਾਂ ਦੀਆਂ ਜਿਹੜੇ ਜੋਕਸ ਆ ਪਹਿਲਾਂ ਦੇ ਸਕ੍ਰਿਪਟਡ ਆ ਸੋਚੇ ਸਮਝੇ ਹੁੰਦੇ ਆ ਜਾਂ ਔਨ ਦਾ ਸਪੋਰਟ ਵੱਜਦੇ ਆ ਹੋ ਸਕਦਾ ਜਿਹੜਾ ਔਲ ਮਤਲਬ ਕਿ ਕਹਿ ਲਓ ਪੂਰਾ ਜਿਹੜਾ ਸ਼ੋਅ ਆ ਉਹਦੇ ਵਿੱਚ ਕੁਝ ਕੁਝ ਚੀਜ਼ਾਂ ਜਿਹੜੀਆਂ ਮਤਲਬ ਕਿ ਸਕ੍ਰਿਪਟਡ ਹੋਣ ਹੁਣ ਥੋੜ੍ਹਾ ਬਹੁਤ ਤਾਂ ਚਲੋ ਦੇਖਣਾ ਪੈਂਦਾ ਬਾਕੀ ਜਿਹੜਾ ਔਨ ਦਾ ਟਾਈਮ ਐਟ ਦਾ ਟਾਈਮ ਇਹ ਜਿਹੜੀ ਚੀਜ਼ਾਂ ਕਰਦੇ ਆ ਨਾ ਉਹ ਜ਼ਬਰਦਸਤ ਆ ਲਾਈਕ ਜਿੱਦਾਂ ਹੁਣ ਇਹ ਕਹਿ ਰਹੇ ਆ ਕਿ ਔਰਤ ਅਤੇ ਮਰਦ ਦੇ ਕੱਪੜੇ ਜਿਹੜੇ ਸਿਉਂਦੇ ਆ ਉਹ ਤਸੱਲੀ ਬਖਸ਼ ਤਾਂ ਨਹੀਂ ਹੋਏ ਨਾ
ਉਹਨਾਂ ਦੇ ਕਹਿਣ ਦਾ ਮਤਲਬ ਵੀ ਇੱਕ ਸਪੈਸ਼ਲਾਈਜੇਸ਼ਨ ਹੁੰਦੀ ਹੈ ਇੱਕ ਬੰਦੇ ਦੀ, ਹੈ ਨਾ, ਅਤੇ ਉਹ ਚੀਜ਼ ਕਰਨੀ ਹੈ ਵੀ ਇੱਕ ਬੰਦਾ ਇੱਕ ਇੱਕ ਮਾਸਟਰ ਹੁੰਦਾ ਕਿਸੇ ਸਟਰੀਮ ਦੇ ਵਿੱਚ ਕਿ ਉਸੇ ਚੀਜ਼ ਨੂੰ ਜਦੋਂ ਵਾਰ ਵਾਰ ਕਰਦੇ ਤਾਂ ਉਹ ਬੰਦਾ ਪਰਫੈਕਸ਼ਨ ਦੇ ਨਾਲ ਕੰਮ ਕਰਦਾ, ਪਰਫੈਕਟ ਹੋ ਜਾਂਦਾ ਉਹਦੇ 'ਚ। ਅਤੇ ਕਹਿੰਦਾ ਔਰਤ ਮਰਦ ਦੇ ਜਿਹੜੇ ਕੱਪੜੇ ਦੋਨੇ ਸਿੰਦੇ ਤਸੱਲੀ ਬਖਸ਼ ਤਾਂ ਨਹੀਂ ਹੋਣੇ, ਹੋ ਸਕਦਾ ਆਹੀ ਹੈ ਪਰ ਹੋਰ ਕੋਈ ਡਬਲ ਮੀਨਿੰਗ ਤਾਂ ਨਹੀਂ ਕੱਢਿਆ ਇਹਦਾ, ਬਟ ਜੇ ਕੱਢਿਆ ਬਈ ਤੁਹਾਨੂੰ ਪਤਾ ਹੋਣਾ ਮੈਂ ਬਹੁਤ ਭੋਲਾ ਇਨਸਾਨ ਹਾਂ, ਮੈਨੂੰ ਨਹੀਂ ਪਤਾ ਲੱਗਦਾ। ਅਤੇ ਬਾਕੀ ਬਹੁਤ ਵਧੀਆ ਵੀਡੀਓ ਸੀਗੀ, ਮਜ਼ਾ ਆਇਆ ਮੈਨੂੰ ਵੀਡੀਓ ਦੇਖ ਕੇ। ਤੁਹਾਨੂੰ ਕਿੱਦਾਂ ਲੱਗੀ ਮੈਨੂੰ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਣ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, PR TV ਐਕਸਟਰਾ। ਅਤੇ ਮੈਂ ਮਿਲਦਾ ਤੁਹਾਨੂੰ ਕਿਸੇ ਹੋਰ ਵੀਡੀਓ, ਤਦ ਤੱਕ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਅਤੇ ਚੱਕੀ ਰੱਖੋ ਇੱਦਾਂ ਹੀ ਕੰਮ।